अमृत अज रखड़ी आ ते छोटी भैन आउंदी होनी आ। अच्छा आउंदी छोटी भैन? होर अमृत मैनूं तां हफ्ता हो गया फोन लाउंदी नूं, मसां मनाई आ पहलां तां टर्न तोड़ करदी सी, कहिंदी सी मैं नहीं आउणा। अच्छा ते होर अमृत कहिंदी सी मैं आ जांदी आ, बस आउण वाली होनी आ। चल वधिया, ओसे दी डीक रहिंदी आपां नूं तां। ते होर अमृत अपने भाजी दा कम कार किन्ना तकड़ा आ, ते दीदी नूं आपां खुश ही रखीए, की पता इसे बहाने नाल तैनूं वी किते इक नौकरी लवा देण चज दी। नाले बाकी जी अज अमृत भैन आऊगी ना, मैं थोड़े बारे गल करूंगी उहनां कोले। सही गल आ, मैं भी किसे दे लाग थले लाग के किन्ना चिर काम करदा रहा। अज दीदी आऊगी ना अमृत, तां मैं उहनां नाल प्यार नाल गल करूंगी थोड़े बारे। नाले थोनू तां पता ही है दीदी किन्ने वड्डे घरे व्याही आ, उहनां दी तां किस्मत ही चंगी सी, हो सकदा उहनां दी किस्मत दे नाल नाल अपनी किस्मत वी चंगी बन जाए। मैनूं तां पक्का पता जे दीदी अज आई ना तां चांदी दी रखड़ी लै के आऊगी, घट तों घट 2-3 हज़ार रुपये तां होणी आ। चल आपां वी दीदी नूं इक सोहणा जिहा सूट दे दांगे। चल वेख ली जिवें तैनूं चंगा लगदा। अमृत मैं तो आपका सारा कुछ वेख्या ही होया, हुण तुसीं आए करो फटाफट बाजार जाके ना चाह दे नाल खाण पीण नूं कोई समान लियाओ, भैण आउण वाली होणी आ। हां हां लै के आउणा, मैं आप सूट दे अंदर रख दा। ठीक है रख दो फिर जा उड़ियो। किथे रखड़ी दा जब पा लिया मैं, इन्हां ना बिजनेस ट्रिप ते जाना सी ते भाभी ने फोन कर करके लहू पीता मेरा, मेरी ट्रिप भी कैंसल कराती, किथे मैं घूमना फिरना सी, हुण फिरदी इत्थे मैं गलियां च धक्के खांदी, वीरे दी किते रखड़ी ना रहि जी। जी सत श्री अकाल। सत श्री अकाल, आ जाओ बह जाओ, इत्थे बह जाओ जी, बैठ ते जी, तुसीं बैठो, मैं तुहाडे वास्ते पानी लैके आउणी आ। ਆਲੋ ਦੀ ਪਾਣੀ ਹੋਰ ਦੀ ਸਾਰੇ ਵਧੀਆ ਸੀ, ਆਪਣੇ ਭਾਜੀ ਹੁਣੀ ਠੀਕ ਆ? ਹਾਂਜੀ ਸਾਡੇ ਤੇ ਸਾਰੇ ਵਧੀਆ ਠੀਕ ਠਾਕ ਆ, ਭਾਜੀ ਤੇਰੇ ਨਾ ਟ੍ਰਿਪ ਤੇ ਗਏ ਆ, ਮੈਂ ਵੀ ਜਾਣਾ ਸੀ ਜੇ ਇੱਧਰ ਨਾ ਆਉਣਾ ਹੁੰਦਾ। ਤੇ ਰਾਣੀ ਭੈਣ ਆਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਆਲੇ ਪਾਉਣੇ ਸਮਾਨ ਲੈ ਜਾ। ਕੋਈ ਨਹੀਂ ਲੈ ਜਾਣੀ ਅਮਰ, ਤੁਸੀਂ ਬੈਠੋ ਕਰੋ ਗੱਲਾਂ, ਮੈਂ ਆਉਣੀ। ਭੈਣੇ ਫਿਰ ਤੂੰ ਆਏਗੀ ਨਾ ਨੁਕਰ ਜੀ ਕਰਦੇ ਕਰਦੇ ਨਾ? ਹੋਰ ਆਉਣਾ ਹੀ ਪੈਣਾ ਸੀ, ਫਿਰ ਜੇ ਨਾ ਆਉਂਦੀ ਤੁਸੀਂ ਗੁੱਸਾ ਕਰਨਾ ਸੀ। ਲੈ ਭੈਣੇ ਗੁੱਸਾ ਕਿਹੜੀ ਗੱਲ ਦਾ? ਲਓ ਦੀ ਚਾਹ ਪੀ ਲਓ। ਲੈ ਲਓ ਦੀਦੀ ਬਿਸਕੁਟ ਲੈ ਲਓ। ਨਹੀਂ ਵੀਰੇ ਮੈਂ ਨਹੀਂ ਹੁਣੇ ਖਾਂਦੀ ਬਿਸਕੁਟ। ਨਹੀਂ ਖਾਂਦੀ? ਪਹਿਲੇ ਤਾਂ ਮਰ ਮਰ ਜਾਂਦੀ ਹੁੰਦੀ ਸੀ, ਭੱਜ ਭੱਜ ਪੈਂਦੀ ਹੁੰਦੀ ਸੀ, ਮੇਰੇ ਤੋਂ ਖੋ ਖੋ ਖਾ ਜਾਂਦੀ ਸੀ, ਹੁਣ ਤੂੰ ਕਹਿੰਦੀ ਮੈਂ ਖਾਂਦੀ ਨਹੀਂ। ਵੀਰੇ ਉਹ ਗੱਲਾਂ ਪੁਰਾਣੀਆਂ ਸੀ, ਹੁਣ ਗੱਲਾਂ ਹੋਰ ਹੋ ਗਈਆਂ। ਆਹੋ ਹੁਣ ਤਾਂ ਹੋਰ ਗੱਲਾਂ ਹੋਣਗੀਆਂ ਹੀ ਆ, ਚੰਗੇ ਘਰੇ ਵਿਆਹ ਜੋ ਹੋ ਗਿਆ ਤੇਰਾ। ਓਹੋ ਅਮ੍ਰਿਤ ਕਿਉਂ ਜਿਦੀ ਜਾਂਦੇ ਹੋ, ਛੱਡੋ ਇਹਨਾਂ ਗੱਲਾਂ ਨੂੰ। ਦੀਦੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਦੱਸੋ। ਦੀਦੀ ਭਾਜੀ ਦਾ ਤਾਂ ਇੰਨਾ ਵਧੀਆ ਕਾਰੋਬਾਰ ਚੱਲਦਾ, ਤੇ ਤੁਹਾਨੂੰ ਪਤਾ ਸਾਡੀ ਵੀ ਅੱਗੇ ਕਬੀਲਦਾਰੀ ਵਧਣੀ ਆ, ਤੇ ਇਹਨਾਂ ਕੋਲ ਤਾਂ ਜੌਬ ਵੀ ਚੱਜਦੀ ਨਹੀਂ ਹੈਗੀ। ਦੀਦੀ ਸਾਰਾ ਦਿਨ ਕੰਮ ਕਰਦੇ ਆ, ਪਰ ਓਨੇ ਪੈਸੇ ਮਿਲਦੇ ਨਹੀਂ ਸਾਨੂੰ ਜਿੰਨੇ ਚਾਹੀਦੇ ਆ, ਕਿਉਂਕਿ ਅੱਗੇ ਕਬੀਲਦਾਰੀ ਵਧਣੀ ਆ। ਜੇ ਤੁਸੀਂ ਭਾਜੀ ਨਾਲ ਗੱਲ ਕਰ ਲਓ, ਇਹਨਾਂ ਨੂੰ ਕਿਸੇ ਚੱਜ ਦੀ ਜੌਬ ਤੇ ਲਵਾ ਦਿਓ, ਤਾਂ ਅਸੀਂ ਵੀ ਸੌਖੇ ਹੋ ਜਾਈਏ। ਹੋਰ ਭੈਣੇ ਮੈਂ ਤਾਂ ਬੜਾ ਤੰਗ ਆਇਆ ਪਿਆ, ਕੱਲ ਨੂੰ ਜਵਾਕ ਵੀ ਹੋਣੇ ਆ, ਮੈਂ ਕਿਵੇਂ ਸਾਰੂੰਗਾ ਇੰਨੀ ਸੈਲਰੀ ਚ ਸਾਰੇ ਟੱਬਰ ਦਾ। ਕੰਮ ਕੁੰਮ ਦੀ ਤਾਂ ਕੋਈ ਘੋਲ ਨਹੀਂ ਭੈਣੇ, ਪੂਰੀ ਮਿਹਨਤ ਕਰੀ ਦੀ ਆ, ਹੁਣ ਤਾਂ ਬਸ ਭਾਜੀ ਦੀ ਕਿਰਪਾ ਹੋ ਜੇ ਤੇ ਵਧੀਆ ਹੀ ਜੋਬ ਲਵਾ ਦੇਣ। ਵੀਰੇ ਗੱਲਾਂ ਤੇ ਤੁਸੀਂ ਇੰਜ ਕਰਦੇ ਹੋ ਜਿਵੇਂ ਜੋਬ ਵੱਟ ਤੇ ਪਈ ਹੁੰਦੀ ਹੈ, ਇਹਨਾਂ ਨੇ ਮਿਹਨਤ ਕੀਤੀ ਆ, ਮਿਹਨਤ ਕਰਨੀ ਪੈਂਦੀ ਆ ਜੋਬ ਵਾਸਤੇ, ਫੇਰ ਜਾ ਕੇ ਨੌਕਰੀ ਮਿਲਦੀ ਆ। ਤੁਸੀਂ ਵੀ ਕਰ ਲਓ ਮਿਹਨਤ, ਤੁਹਾਨੂੰ ਵੀ ਮਿਲ ਜੂਗੀ ਜੋਬ। ਕਿਸੇ ਦੇ ਸਿਰ ਤੇ ਤੇ ਹਰ ਕੋਈ ਐਸ਼ ਕਰ ਲੈਂਦਾ, ਪਰ ਜ਼ਿੰਦਗੀ 'ਚ ਆਪ ਕੁਛ ਕੀਤਾ ਹੋਵੇ ਫੇਰ ਪਤਾ ਲੱਗਦਾ। ਹੁਣ ਦੱਸ ਮੈਂ ਉਹਨਾਂ ਨੂੰ ਕਹੂੰਗੀ ਕਿ ਮੇਰੇ ਭਰਾ ਨੂੰ ਨੌਕਰੀ ਤੇ ਰੱਖ ਲਓ, ਮੈਂ ਇਹ ਕਹਿੰਦੀ ਚੰਗੀ ਲੱਗਦੀ? ਨਹੀਂ ਨਹੀਂ ਭੈਣੇ ਤੂੰ ਗੱਲ ਤਾਂ ਇਕਰਾਂ ਕਰਕੇ ਵੇਖੀ, ਅਸੀਂ ਵੀ ਸੌਖੇ ਹੋ ਜਾਾਂਗੇ, ਸੁੱਖ ਦਾ ਸਾਹ ਲੈ ਲਾਂਗੇ, ਤੇ ਨਾਲੇ ਮੈਂ ਕਿਹੜਾ ਮੁਫਤੀ ਤਨਖਾਹ ਲੈਣੀ ਆ, ਜੇ ਕੰਮ ਕਰੂੰਗਾ ਤਾਂ ਹੀ ਕੁਛ ਮਿਲੂਗਾ। ਨਾਲੇ ਦੀ ਤੁਸੀਂ ਐਵੇਂ ਗੁੱਸਾ ਨਾ ਕਰੋ, ਇੱਕ ਵਾਰ ਗੱਲ ਤਾਂ ਕਰਕੇ ਵੇਖੋ, ਕੀ ਪਤਾ ਮੇਰਾ ਮਨ ਨਹੀਂ ਜਾਵੇ। ਠੀਕ ਆ ਵੇਖ ਲੂੰਗੀ ਗੱਲ ਕਰਕੇ, ਕੀ ਪਤਾ ਮਨ ਨਹੀਂ ਜਾਣ। ਚਲੋ ਛੱਡੋ ਦੀਦੀ ਇਹਨਾਂ ਗੱਲਾਂ ਨੂੰ, ਤੁਸੀਂ ਚਾਹ ਪੀ ਲਓ ਤੇ ਨਾਲੇ ਫਿਰ ਇਹਨਾਂ ਦੇ ਰੱਖੜੀ ਬੰਨ੍ਹ ਦਿਓ, ਇਹ ਲੇਟ ਹੋ ਜਾਂਦੇ ਨੇ, ਡਿਊਟੀ ਤੇ ਵੀ ਜਾਣਾ। ਹਾਏ ਹੁਣ ਆਊਗਾ ਨਜ਼ਾਰਾ ਜੇ ਦੀਦੀ ਨੇ ਕੱਢੀ ਚਾਂਦੀ ਦੀ ਰੱਖੜੀ, ਇਹ ਤਾਂ ਵੱਡੇ ਲੋਕ ਆ, ਇਹਨਾਂ ਨੂੰ ਕਿਹੜਾ ਫਰਕ ਪੈਂਦਾ ਮਾੜੀ ਮੋਟੀ ਚੀਜ਼ ਲੈਣ ਲੱਗਿਆਂ ਨੂੰ। ਬਸ ਹੁਣ ਦੀਦੀ ਖੋਲ ਦੇ ਆਪਦੀ ਪਟਾਰੀ ਛੇਤੀ ਛੇਤੀ। ਰਾਜੂ ਭੈਣ ਇਹ ਕਿਵੇਂ ਆ ਗਈ? ਭੈਣ ਤੂੰ ਆ ਗਈ? ਹਾਂ ਵੀਰੇ ਆਉਣਾ ਹੀ ਸੀ, ਜੇ ਤੁਸੀਂ ਮੈਨੂੰ ਫੋਨ ਨਹੀਂ ਕੀਤਾ ਤਾਂ ਫੇਰ ਕੀ ਹੋ ਗਿਆ, ਮੈਨੂੰ ਤਾਂ ਮੇਰਾ ਵੀਰਾ ਯਾਦ ਹੀ ਸੀ, ਮੈਂ ਕਿਹਾ ਮੈਂ ਜਾਵਾਂ। ਨਹੀਂ ਨਹੀਂ ਭੈਣੇ ਕੰਮ ਕਾਰ ਤੇ ਨਾ ਟਾਈਮ ਜਿਹਾ ਨਹੀਂ ਲੱਗਦਾ, ਤੈਨੂੰ ਪਤਾ ਤਾਂ ਹੈ ਇੰਨਾ ਤਾਂ ਕੰਮ ਆ, ਜਾਂ ਭਾਵੇਂ ਭੈਣ ਵਾਸਤੇ ਪਾਣੀ ਲੈ ਕੇ ਆ ਤੂੰ। ਲਿਆਉਣੀ
ਭੈਣੇ ਮੈਂ ਤੇ ਆਖਿਆ ਤੂੰ ਕਾਹਦਾ ਆਉਣਾ ਫਿਰ ਤੂੰ ਆ ਹੀ ਗਈ ਕਿਉਂ ਭੈਣੇ ਮੇਰਾ ਨਹੀਂ ਭਰਾ ਸੀ ਮੈਂ ਤਾਂ ਆਉਣਾ ਹੀ ਸੀਗਾ ਉਹ ਗੱਲ ਨਹੀਂ ਭੈਣੇ ਮੈਂ ਕਿਹਾ ਰੱਖੜੀ ਦਾ ਖਰਚੇ ਦਾ ਥਾਂ ਹੁੰਦਾ ਏ ਤੁਸੀਂ ਤੇ ਫਿਰ ਖਰਚੇ ਤੋਂ ਬਚਦੇ ਹੀ ਜੋ ਤੂੰ ਇਹ ਗੱਲ ਨਾ ਭੁੱਲ ਰਾਣੀ ਜੋਖੀ ਹੋ ਕੇ ਤੈਨੂੰ ਅਸੀਂ ਤਗੜੇ ਘਰੇ ਨਾ ਵਿਆਹੁੰਦੇ ਤੇ ਅੱਜ ਤੂੰ ਵੀ ਸਾਡੇ ਨਾਲ ਹੀ ਹੋਣਾ ਸੀ ਇਹ ਗੱਲਾਂ ਛੱਡੋ ਦੀਦੀ ਇਹ ਤੇ ਆਪਣੀ ਆਪਣੀ ਕਿਸਮਤ ਹੁੰਦੀ ਆ ਇਹ ਤਾਂ ਮੇਰੀ ਕਿਸਮਤ ਚੰਗੀ ਸੀ ਜੇ ਤੁਹਾਡੀ ਕਿਸਮਤ ਮਾੜੀ ਆ ਤੇ ਮੈਂ ਕੀ ਕਰ ਸਕਦੀ ਓਹੋ ਹੁਣ ਇਹ ਕਿੱਧਰੋਂ ਆ ਗਈ ਮੈਂ ਤਾਂ ਇਹਨੂੰ ਫੋਨ ਵੀ ਨਹੀਂ ਲਾਇਆ ਸੀਗਾ ਮੇਰਾ ਖਰਚੇ ਦਾ ਘਰ ਆਪ ਤਾਂ ਕੁਝ ਲੈ ਕੇ ਨਹੀਂ ਆਈ ਹੋਣੀ ਤੇ ਸਾਡਾ ਹੋਰ ਖਰਚਾ ਕਰਾ ਦੂਗੀ ਮੈਂ ਤਾਂ ਅੰਮ੍ਰਿਤ ਨੂੰ ਕਹਿ ਦੇਣਾ ਇਹਨੂੰ 50 ਰੁਪਏ ਦੇ ਕੇ ਤੋਰ ਤੇ ਇਹਨੇ ਤਾਂ ਰਾਣੀ ਭੈਣ ਨੂੰ ਰੱਖੜੀ ਵੀ ਨਹੀਂ ਬੰਨਣ ਦਿੱਤੀ ਹੋਰ ਵੀਰੇ ਤੂੰ ਸੁਣਾ ਤੇਰਾ ਕੰਮ ਕਾਰ ਵਧੀਆ ਚੱਲਦਾ ਸਰੀ ਜਾਂਦਾ ਬਸ ਚੱਲੀ ਜਾਂਦਾ ਭੈਣੇ ਜਿਹਾ ਜਿਹਾ ਚੱਲਦਾ ਬਾਕੀ ਤੈਨੂੰ ਪਤਾ ਹੀ ਆ ਅੱਗੇ ਤਾਂ ਭੈਣੇ ਦੋਵਾਂ ਜੀਆਂ ਦਾ ਵਧੀਆ ਸਰੀ ਜਾਂਦਾ ਸੀ ਹੁਣ ਅੱਗੇ ਟੱਬਰ ਵਧਣਾ ਖਰਚੇ ਵੀ ਵਧਨੇ ਆ ਤੇ ਔਖਾ ਹੋ ਜੂ ਕੋਈ ਨਹੀਂ ਵੀਰੇ ਤੂੰ ਟੈਨਸ਼ਨ ਨਾ ਲੈ ਐਵੇਂ ਕਾਹਤੋਂ ਟੈਨਸ਼ਨ ਲਈ ਜਾਂਦਾ ਜਿੰਨਾ ਚੁੰਝ ਦਿੱਤੀ ਆਪੇ ਚੋਗ ਵੀ ਦੇਊਗਾ ਭੈਣੇ ਇਹ ਗੱਲ ਤਾਂ ਤੇਰੀ ਸਹੀ ਆ ਜੀ ਆ ਫੜੋ ਚਾਹ ਹੈ ਅੰਮ੍ਰਿਤ ਮੇਰੀ ਗੱਲ ਸੁਣੋ ਆ ਰਾਜਵਿੰਦਰ ਕਿੱਧਰ ਮੂੰਹ ਚੱਕ ਕੇ ਆ ਗਈ ਤੇ ਤੁਸੀਂ ਫੋਨ ਲਾਇਆ ਸੀ ਇਹਨੂੰ ਪਾਗਲੇ ਤੂੰ ਮੈਂ ਕਾਹਤੋਂ ਸੱਦੂਗਾ ਮੈਨੂੰ ਪਤਾ ਆਪਾਂ ਇੱਕ ਭੈਣ ਦਾ ਕਰ ਲਿਆ ਇੰਨੇ ਬੜਾ ਅੱਗੇ ਪੂੰਜੀ ਉਹਨੀ ਕਾ ਕੀ ਪਤਾ ਅੰਮ੍ਰਿਤ ਕਿਹੜੀ ਡਿਮਾਂਡ ਲੈ ਕੇ ਆਈ ਹੈ ਹੁਣ ਸੋਚਦੀ ਹੋਊਗੀ ਕੋਈ ਸੂਟ ਹੀ ਮਿਲੂਗਾ ਕੋਈ ਪੈਸੇ ਮਿਲਣਗੇ ਕੋਈ ਪਤਾ ਨਹੀਂ ਅੱਗੇ ਵਾਂਗੂ ਕਹਿ ਦੇ ਮੈਨੂੰ ਪੈਸੇ ਦੇ ਦਿਓ ਮੈਂ ਮੁੰਡੇ ਦੀ ਫੀਸ ਭਰਨੀ ਆ ਕੋਈ ਲੋੜ ਨਹੀਂ ਅੰਮ੍ਰਿਤ ਚੁੱਪ ਚਾਪ 50 ਰੁਪਏ ਦੇ ਦਿਓ ਤੇ ਰੱਖੜੀ ਬੰਨਣ ਆਈ ਰੱਖੜੀ ਬੰਨੇ ਤੇ ਆਪਦਾ ਘਰੇ ਜਾਵੇ ਠੀਕ ਆ ਪਵਨ ਉਹ ਤਾਂ ਤੇਰੀ ਮੈਂ ਗੱਲ ਸਮਝਦਾ ਪਰ ਛੋਟੀ ਭੈਣ ਨੂੰ ਕੀ ਦੇਣਾ ਜੇ ਇਤੋਂ ਖੁਸ਼ ਹੋ ਕੇ ਜਾਊਗੀ ਤਾਂ ਹੀ ਘਰੇ ਜਾ ਕੇ ਬਾਈ ਨਾਲ ਗੱਲ ਕਰੂਗੀ ਨੌਕਰੀ ਬਾਰੇ ਉਹ ਅੰਮ੍ਰਿਤ ਤੁਸੀਂ ਟੈਨਸ਼ਨ ਨਾ ਲਓ ਪਿਛਲੀ ਵਾਰ ਮੈਂ ਪੇਕੇ ਗਈ ਸੀ ਜਦੋਂ ਮੈਨੂੰ ਮੇਰੀ ਮਾਮੀ ਨੇ ਭਾਰਾ ਜਿਹਾ ਸੂਟ ਨਹੀਂ ਦਿੱਤਾ ਸੀਗਾ ਬੜਾ ਸੋਹਣਾ ਸੂਟ ਆ ਆਪਾਂ ਉਹੀ ਦੇ ਦਾਂਗੇ ਦੀਦੀ ਨੂੰ ਤੇ ਨਾਲ ਦੇ ਦਾਂਗੇ 2000 ਰੁਪਿਆ 2000 ਤੂੰ ਪਾਗਲ ਹੋਈ ਆ ਪਿੱਛੇ ਕੀ ਬਚੂਗਾ ਆਪਾਂ ਵੀ ਮਹੀਨਾ ਕੱਢਣਾ ਕਿ ਨਹੀਂ ਕੱਢਣਾ ਕਿ ਬਿਨਾਂ ਰੋਟੀ ਖਾਦੇ ਹੀ ਪੈ ਜਾ ਕਰੇਗੀ ਓਹੋ ਅੰਮ੍ਰਿਤ ਤੁਸੀਂ 2000 ਦੀ ਗੱਲ ਕਰਦੇ ਹੋ ਜੇ ਭੈਣ ਖੁਸ਼ ਹੋ ਕੇ ਚੱਲ ਗਈ ਨਾ ਤਾਂ 2000 ਨੂੰ ਰੋਣਨੇ ਹੋ ਤੁਸੀਂ 2000 ਤੋਂ 2 ਲੱਖ ਬੰਦੇ ਦੇਰ ਨਹੀਂ ਲੱਗਣੀਗੀ ਅੰਮ੍ਰਿਤ ਤੁਸੀਂ ਆਪਦੀ ਨਾ ਸੋਚ ਛੋਟੀ ਨਾ ਰੱਖੋ ਥੋੜੀ ਜੀ ਵੱਡੀ ਕਰੋ ਇਹਨੂੰ ਚੱਲ ਠੀਕ ਆ ਸਮਝ ਗਿਆ ਮੈਂ ਤੇਰੀ ਗੱਲ ਕੀ ਕਹਿਣਾ ਚਾਹਣੀ ਆ ਆ ਜਾ ਵੀਰੇ ਹਣ ਅਸੀਂ ਰੱਖੜੀ ਬੰਨਣ ਤੋਂ ਬੈਠੀਆਂ ਪਤਾ ਨਹੀਂ ਅੰਦਰ ਕੀ ਕੁ ਸਰਮੂਸਰ ਕਰੀ ਜਾਂਦੇ ਆ ਮੁੜ ਕੇ ਅਸੀਂ ਜਾਣਾ ਵੀ ਆ ਸ਼ਾਮ ਨੂੰ ਘਰੇ ਆਉਣਾ ਭੈਣੇ ਆਉਣਾ ਕਾਹਨੂੰ ਰੋਲਾ ਪਾਇਆ ਜਾਓ ਅੰਮ੍ਰਿਤ ਚੱਲ ਜਾਓ ਪਰ ਮੇਰੀ ਗੱਲ ਯਾਦ ਰੱਖਿਓ ਧਿਆਨ ਨਾਲ ਤੂੰ ਫਿਕਰ ਕਾਹਨੂੰ ਕਰਦੀ ਆ ਮੈਂ ਰੱਖੜੀ ਨਹੀਂ ਬਣਾਉਂਦਾ ਆਪੇ ਕੋਈ ਨਾ ਕੋਈ ਬਹਾਨਾ ਲਾ ਕੇ ਮੈਂ ਬਾਹਰ ਟੱਪ ਜਾਊਂਗਾ ਓਹੋ ਭੈਣੇ ਕਾਹਨੂੰ ਰੋਲਾ ਪਾਇਆ ਮੈਂ ਤਾਂ ਅੰਦਰ ਤਿਆਰ ਹੋ ਹੀ ਜਾਂਦਾ ਸੀ ਤੁਹਾਨੂੰ ਵੀ ਪਤਾ ਮੇਰੀ ਡਿਊਟੀ ਦਾ ਟਾਈਮ ਹੋ ਗਿਆ ਮੈਨੂੰ ਐਸੀ ਕਿਤੇ ਲੇਟ ਨਾ ਹੋ ਜਾ ਕਿਧਰੇ ਨਹੀਂ ਲੇਟ ਹੁੰਦਾ ਤੂੰ ਮੇਰੀ ਬਿਜ਼ਨਸ ਟ੍ਰਿਪ ਛਡਾ ਕੇ ਤੇ ਹੁਣ ਆਪ ਕਹਿੰਦਾ ਮੈਂ ਲੇਟ ਹੋਈ ਜਾਣਾ ਕਿਦਾਂ ਦੀ ਲਾਈ ਸੀ ਰੱਖੜੀ ਰੱਖੜੀ ਹੁਣ ਬਣਾ ਲੈ ਰੱਖੜੀ ਲੈ ਭੈਣੇ ਤੂੰ ਹੁਣ ਬਣ ਲੈ ਰੱਖੜੀ ਦਾ ਵਾਦਾ ਲਓ ਜੀ ਕਰ ਲਓ ਘਿਓ ਨੂੰ ਭਾਂਡਾ ਖੋਦਾ ਬਾਹਰ ਤੇ ਨਿਕਲੀ ਚੁਈਆ ਮੈਂ ਤਾਂ ਕਿੱਦਾਂ ਦੀ ਫੋਨ ਲਾਈ ਜਾਂਦੀ ਸੀ ਕਿ ਸਾਡੇ ਵਾਸਤੇ ਕੁਛ ਲੈ ਕੇ ਆਊਗੀ ਜੇ ਲੈ ਕੇ ਵੀ ਆਈ ਤਾਂ 50 ਰੁਪਈਆਂ ਦੀ ਰੱਖੜੀ ਤੇ ਕਿਲੋ ਦਾ ਡੱਬਾ ਘਰ ਤੋਂ ਘਰ ਤੂੰ 2 ਕਿਲੋ ਮਠਿਆਈ ਤੇ 4-5 ਕਿਲੋ ਫਰੂਟ ਤਾਂ ਲਿਆ ਮੈਨੂੰ ਤਾਂ ਚਾਂਦੀ ਦੀ ਰੱਖੜੀ ਦੀ ਆਸ ਸੀ ਵੀ ਚਾਂਦੀ ਦੀ ਰੱਖੜੀ ਲੈ ਕੇ ਆਊਗੀ ਇਹਨੇ ਤਾਂ ਜਮੇ ਡੰਡ ਲਾਤੀ ਲੈ ਵੀਰੇ ਹੁਣ ਤੇਰੇ ਬੰਦੀ ਰੱਖੜੀ ਇਹਨੇ ਕੋ ਕੰਮ ਬਦਲੇ ਮੈਨੂੰ ਖੱਜਲ ਖਰਾਬ ਕੀਤਾ ਖੱਜਲ ਖਰਾਬ ਦੀ ਕਿਹੜੀ ਗੱਲ ਆ ਭੈਣੇ ਰੱਖੜੀ ਤਾਂ ਬੰਨਣੀ ਸੀ ਇਹ ਤਾਂ ਧੱਕਾ ਹੀ ਹੋ ਗਿਆ ਲਿਆ ਵੀਰੇ ਹੁਣ ਮੇਰੀ ਵਾਰੀ ਆ ਮੈਂ ਬੰਦੀ ਆਪਦੇ ਵੀਰ ਨੂੰ ਰੱਖੜੀ ਆਲੇ ਵੀਰੇ ਪਹਿਲਾਂ ਤੂੰ ਮੂੰਹ ਮਿੱਠਾ ਕਰ ਓਹ ਭੈਣੇ ਮੈਂ ਤਾਂ ਡਿਊਟੀ ਜਾਣਾ ਪਹਿਲਾਂ ਡਿਊਟੀ ਤੋਂ ਲੇਟ ਹੋ ਹੀ ਜਾਣਾ ਮੈਨੂੰ ਭਾਵੇਂ ਉੱਥੋਂ ਗਾਲਾਂ ਪੈਣ ਤੂੰ ਐ ਕਰੀ ਪਵਨੇ ਨੂੰ ਰੱਖੜੀ ਫੜਾ ਜੀ ਮੈਂ ਆ ਕੇ ਬੰਨ ਲੂੰਗਾ ਰਾਣੀ ਭੈਣ ਤੈਨੂੰ ਪਵਨਾ ਦੇ ਦੂਗੀ ਸਗਣ ਮੈਂ ਡਿਊਟੀ ਚੱਲਿਆ ਦੀ ਤੁਸੀਂ ਬੈਠੋ ਮੈਂ ਹੁਣੇ ਆਉਣੀ ਆ ਲੈ ਹੁਣ ਮੈਂ ਕੀ ਕਰਾਂ ਰਾਣੀ ਭੈਣ ਰੱਖੜੀ ਲਿਆਈ ਉਹ ਵੀ ਜਮਾਂ ਨਾ ਹੋਇਆ ਵਰਗੀ ਮਿੱਠਾ ਲਿਆਈ ਉਹ ਵੀ ਜਮਾਂ ਭੂਰਾ ਪਰ ਹੁਣ ਸਗਨ ਤਾਂ ਦੇਣਾ ਪੈਣਾ ਮੈਨੂੰ ਅਕਸਰ ਅੰਮ੍ਰਿਤ ਦੇ ਫਿਊਚਰ ਦੀ ਗੱਲ ਆ
चल आ दे दिनी राणी भैन, दिल तो नहीं करता देर नू पर सगन तो देना ही पैना। ओ सच एक महाराणी होर बैठी है उत्थे, उनू की देना। चल एक बार राणी भैन नू तो देवा, उन्हें कड़ा हजे रखड़ी बनी है, जो तो रखड़ी बनू भी उदो वेख लांगे। रानी जी आ लो थोड़ा सगड़ ते सूट। आ सूट लेके आई भाभी मेरे लिए, घट्टो घट तुहानू मेरी क्लास दा ते पता होना चाहिए, एहो जिहा सूट ते मैं काम वालियां नू ना दवां। बाकी गल रही 2000 दी, 2000 दा मैं की करना, 2000 दा की आउंदा अजकल। बाकी मेरी गल सुन लो भाभी कन्न खोल के, मैनूं तां ऐतकी रखड़ी ते एसी चाहिए। विआह ते तुसीं मेरा वड्डे घर करता, पर अगलियां नू मैं जाके की आखूंगी। आ चक्को अपने पैसे दे सूट, मैनूं नहीं चाहिए। नहीं दीदी तुसीं मेरी गल तां सुनो, तुसीं आप ही सोचो असीं तुहानूं एसी कित्थों देवांगे। पर मैनूं नहीं पता, मैनूं ते एसी चाहिए। चलो दी तुसीं गुस्सा ना करो, बैठो तां सही। नहीं हुण नहीं, मैं बैठदी इत्थे, अग्गे तुसीं मेरी बथेरी पकाई कराती आ, मैं इत्थे सड़िया जिहा सूट लैण नहीं आईगी। रानी ए की तरीका तेरा, फिर ते भाभी नाल गल करन दा, तू तां जमें तमीज भुल गई। रखड़ी इक भैण भरा दा प्यार हुंदा, तू पैसे पिछे तोलदी फिरदी आ। दीदी तुसी अपना ज्ञान ना अपने कोल ही रखो, तुसी दा कहना ही आ तुसी कुछ आप करन जोगे नहीं जोएगे। जे मेरे नाल वरतना ना ते मेरे नाल वरतन वाली औकात रखो। पवन अपने सूट ते पैसे चक, मैं ते चलनी आ। पवन तू रखड़ी ते डब्बा सांभ ला, वीरा कहिंदा सी पवन नू फड़ा दी, नाले मैं भी लेट होई जानी आ, ओनू कह दियो मेरे वल्लो रखड़ी बन लूगा। दीदी तुसी क्यों टेंशन लई आने हो, तुसी जाना तो जाओ, ते रही गल रखड़ी दी, अमृत ने पता नहीं रखड़ी बननी है कि नहीं बननी। पवन आए किवें चल जा, मैं हुण रखड़ी लेके आई आ ते रखड़ी दे के जाऊंगी, नाले मैनू पता वीरा किवें नहीं रखड़ी बनूगा, बनूगा जरूर। तू आए क्यों आखी जानी आ, रखड़ी बननी नहीं, ओने बनूगा ही वीरा रखड़ी। नाले रखड़ी तां भैण भरा दा प्यार हुंदा, इत्थों तां भैण भरा दा प्यार जताया जांदा। दीदी तुसी रखड़ी दे के जानी आ ते दे जो, मैनूं कोई प्रॉब्लम नहीं हैगी, पर साडे कोले तुहानूं देण वास्ते कुछ नहीं हैगा, इसे लई मैं कहिंदी सी वी कल नूं तुसी आखोगे मैं रखड़ी वी दे के आई, ते मैनूं कुछ दित्ता वी नहीं इन्हां ने। पवन मैं कोई पैसे लैण नहीं आई, ना ही मैनूं पैसिआं दी भुख आ, मैं तां आपदे भरा नाल प्यार करदी आ, तां करके रखड़ी बन्नण आई आ, भैण भरा दा प्यार ही बहुत हुंदा। पवन मैं तां आपदे वीरे वास्ते ऐतकी चांदी दी घड़ी बनवा के लियाई सी, इन्ने चावां लाडां नाल, मैं कहां ना मैं आपदे वीरे नूं ऐतकी रखड़ी ते घड़ी बन्न के आऊंगी चांदी दी। दीदी चांदी दी रखड़ी? हां पवन चांदी दी घड़ी, तुसी मेरे औखे टाइम ते मेरा डंग सारिया, मेरे पुत दी फीस भरी, ते मैं क्यों ना सोचा थोड़े वास्ते। दीदी पर पैसे तां तुसी साडे मोड़ते सी उदों। ओह तां मोड़ नहीं सी पवन, मैं धारे लेके गई सी वीरे तों, इह तां मेरा प्यार आ आपदे वीरे वास्ते। ਭਾਬੀ ਮੈਨੂੰ ਨਾ ਪੈਸਿਆਂ ਦੀ ਕੋਈ ਲੋੜ ਨਹੀਂ, ਨਾ ਹੀ ਮੈਨੂੰ ਕਿਸੇ ਚੀਜ਼ ਦਾ ਲਾਲਚ ਆ, ਬਸ ਮੈਨੂੰ ਤਾਂ ਐਂ ਆ ਵੀ ਤੁਸੀਂ ਮੇਰੇ ਨਾਲ ਵਰਤਦੇ ਰਹੋ। ਮੈਨੂੰ ਤਾਂ ਜਦੋਂ ਰੱਖੜੀ ਦਾ ਪਤਾ ਲੱਗਿਆ ਵੀ ਅਗਲੇ ਮਹੀਨੇ ਰੱਖੜੀ ਆ, ਮੈਂ ਤਾਂ ਮਹੀਨਾ ਪਹਿਲਾਂ ਹੀ ਬਚਤ ਕਰਨ ਲੱਗ ਗਈ। ਮੈਂ ਤਾਂ ਭੂਰਾ ਭੂਰਾ ਜੋੜ ਕੇ, ਮੈਂ ਕਿਹਾ ਆਪਦੇ ਵੀਰੇ ਵਾਸਤੇ ਚਾਂਦੀ ਦੀ ਰੱਖੜੀ ਲੈ ਕੇ ਜਾਊਂਗੀ, ਮੈਂ ਤਾਂ ਇੰਨੇ ਚਾਵਾਂ ਲਾਡਾਂ ਨਾਲ ਆਈ ਸੀ, ਪਰ ਵੀਰੇ ਨੇ ਤਾਂ ਮੈਨੂੰ ਵੇਖ ਕੇ ਮੱਥੇ ਹੀ ਵੱਟ ਪਾ ਲਿਆ ਤੇ ਮੇਰੇ ਤੋਂ ਰੱਖੜੀ ਵੀ ਨਹੀਂ ਬਣਵਾਈ। ਭਾਬੀ ਬਣ ਕੇ ਤੁਸੀਂ ਮੇਰੀ ਰੱਖੜੀ ਦਾ ਮਾਣ ਰੱਖ ਲਓ। ਦੀਦੀ ਮੈਨੂੰ ਅੱਜ ਇੱਕ ਗੱਲ ਸਮਝ ਆ ਗਈ, ਇਹ ਬੰਦਾ ਅਮੀਰ ਪੈਸਿਆਂ ਨਾਲ ਨਹੀਂ ਹੁੰਦਾ, ਦਿਲ ਤੋਂ ਬੰਦਾ ਅਮੀਰ ਹੁੰਦਾ। ਅਸੀਂ ਰਾਣੀ ਦੀਦੀ ਨੂੰ ਤਾਂ ਫੋਨ ਲਾ ਲਾ ਕੇ ਸੱਦਿਆ, ਕਿਉਂਕਿ ਤਕੜੇ ਘਰੇ ਵਿਆਹੀ ਆ, ਤੇ ਤੁਹਾਨੂੰ ਅਸੀਂ ਇੱਕ ਵਾਰ ਫੋਨ ਲਾ ਕੇ ਨਹੀਂ ਆਖਿਆ ਵੀ ਤੁਸੀਂ ਆ ਕੇ ਸਾਡੇ ਰੱਖੜੀ ਬੰਨ ਜਾਓ। ਦੀਦੀ ਸਾਨੂੰ ਐਵੇਂ ਸੀ ਕਿ ਜੇ ਤੁਸੀਂ ਆ ਗਏ ਨਾ ਤਾਂ ਕੁਛ ਨਾ ਕੁਛ ਲੈ ਕੇ ਜਾਓਗੇ, ਤੇ ਜੇ ਉਹ ਆਈ ਤਾਂ ਸਾਨੂੰ ਕੁਛ ਦੇ ਕੇ ਜਾਏਗੀ। ਪਰ ਦੀਦੀ ਹੋਇਆ ਬਿਲਕੁਲ ਉਲਟ, ਰਿਸ਼ਤੇ ਨਿਭਾਉਣ ਵਾਸਤੇ ਦਿਲ ਹੋਣਾ ਚਾਹੀਦਾ, ਪੈਸਾ ਮੈਟਰ ਨਹੀਂ ਕਰਦਾ। ਪਵਨ ਆ ਲੈ ਫਿਰ ਡੱਬਾ, ਤੇ ਜਦੋਂ ਵੀਰਾ ਆਇਆ ਉਹਨੂੰ ਕਹਿ ਦਿਓ ਰੱਖੜੀ ਬੰਨ ਲੂਗਾ। ਨਹੀਂ ਦੀਦੀ ਹੁਣ ਤੁਸੀਂ ਬੈਠੋ, ਜਦੋਂ ਅੰਮ੍ਰਿਤ ਆਉਣਗੇ ਤੁਸੀਂ ਰੱਖੜੀ ਬੰਨ ਕੇ ਜਾਇਓ, ਤੁਸੀਂ ਕਿਤੇ ਨਹੀਂ ਜਾਣਾ ਹੁਣ।